ਬਿਸਮਿल्लाहिर्रहमानिर्रहीम। ਮੇਰੇ ਭੈਣਾਂ ਤੇ ਭਰਾਵਾਂ ਨੂੰ ਸਾਰਿਆਂ ਨੂੰ ਅਸਲਾਮੁ ਅਲੈਕਮ। अच्छा जी, समान साढ़े को सारा आ गया है। बिस्मिल्लाह ते 3 2 1 स्टार्ट। वो तो गर्मी बड़ी आ। वो भी इन्ने गर्म के तो लिया यार। हाँ तो सजावियां औखी हो गई। बड़ा गर्म काम। चावल बड़े गर्म है यार। गर्मी लग गया ना तू गर्म लग गया। मैं डाल तेरे चावल थोड़े से बुला ना। बड़े पाए मैं तो पका मारा मैं तो पा आपको खाई जाना मैं तेन पा के दिया। हाँ यार छुट्टी कर दे चला किड्डा पहले भी आती की थी रात क्यों नहीं हो गया बोटियां लगा के हम हाँ अरे जैसे तो गया ना जाना ना उदा में जैसे गया। हाँ नहीं खाओगे तो हम खा लाऊंगा देर तक जाना है जैसे गया इतना दे मैं कोई पता होगा अल्लाह का कमरा कोई पता नहीं देती भी सकते हैं लो लो आ लो जी साडी प्लेट। मैं ना चाह ज़्यादा पीती थी मैं भी आके पीती थे तो बाद तू मैं के भाई मैं तो पहले पीती हुई यार। नहीं यार मैं दोबारा पीती थी तेरे नाल फिर चलो जी हुण ये ना ये तो फिर गल रहेगी पर जे तुम्हें गया तेरी प्लेट चावल थोड़े दी यार अली ला गया ना चावल असल अली ला गया ना उनसे तेरी साइड डाली थोड़ी हाँ भी ना आप लोग रोटी खा लो। चलो हरने लगी ना रोटियां खाने खा देखो मुझे चिकन वैसे नहीं पसंद है क्या सानू मैं खाना ही भाई हम सजा दसो सजा तुसी तो सुनियो जितने तो तुसी तुसी ना मैनू गर्मा गर्म जलेबियां खिलाओगे हो गई सही खिला लवांगे सही है बिल्कुल हाँ जलेबियां मेरी फेवरेट है वो मैं खाऊंगा। जलेबियां खानियां तो कितनी किलो खानियां 2 किलो खानियां जिन्नी आ रज के खा सके फिर दुबाइया खानियां चलो वो जिन्नियां भी खाइए असीं चलो सही होगी तो खिला देंगे
ਲਓ ਜੀ ਚੈਲੰਜ ਮੈਂ ਗਿਆ ਜਤ ਭਾਈ ਜਵੇਦ ਨਾਲ ਸਜ਼ਾ ਵੀ ਇਹਨਾਂ ਨੂੰ ਦੇ ਦਿੱਤੀ ਆ ਕਿ ਇਹ ਸਾਨੂੰ ਖਿਲਾਉਣਗੇ ਜਲੇਬੀਆਂ ਗਰਮਾ ਗਰਮ ਤੇ ਅੱਛਾ ਜੀ ਉਹਨਾਂ ਦੇ ਵਾਸਤੇ ਬਣਾਣੀ ਐਸੇ ਮੈਂ ਦੱਸਦਾ ਤੈਨੂੰ। ਅੱਛਾ ਜੀ ਅੱਜ ਜਲੇਬੀਆਂ ਬਣਾ ਰਹੇ ਭਾਈ ਸਾਹਿਬ, ਉਹ ਦੇਖ ਸਕਦੇ ਹੋ ਤੁਸੀਂ ਲੋਕ। ਦੇਖੋ ਜੀ ਜਲੇਬੀਆਂ ਇਸ ਤਰ੍ਹਾਂ ਬਣਾਈਆਂ ਜਾਂਦੀਆਂ। ਚੋ ਲਈ ਚਲੋ ਦੋਸਤੋ ਜਲੇਬੀਆਂ ਅਸੀਂ ਲੈ ਲਈਆਂ, ਹੁਣ ਅਸੀਂ ਜਾਂਦੇ ਹਾਂ ਘਰ ਤੇ ਖਾਂਦੇ ਨਾਲੇ ਤੁਹਾਨੂੰ ਦਿਖਾਓ। ਚਲੋ ਜੀ ਅੱਛਾ ਦੋਸਤੋ, ਜਿਹੜੀ ਸਾਨੂੰ ਸਜ਼ਾ ਮਿਲੀ ਸੀ ਉਹ ਅਸੀਂ ਕਰ ਦਿੱਤੀ ਪੂਰੀ। ਯਾਰ ਭਾਈ ਨੇ ਕਿਹਾ ਸੀ ਜਲੇਬੀਆਂ ਖਾਣੀਆਂ ਤਾਂ ਉਹ ਅਸੀਂ ਇਹਨੂੰ ਲੱਗੀਆਂ ਖਿਲਾਉਣ, ਤੁਸੀਂ ਦੇਖ ਸਕਦੇ ਹੋ। ਚਲੋ ਜੀ ਕਰੋ ਬਿਸਮਿਲ੍ਲਾ। ਬਿਸਮਿਲ੍ਲਾ ਕਰੋ। ਇਹ ਸਜ਼ਾ ਯਾਰ ਮੈਂ ਚਾਵਲ ਖਾਦੇ ਬੜੀ ਆਸਾਨੀ ਨਾਲ, ਮੈਂ ਹਾਰ ਗਿਆ। ਅੱਛਾ ਬਹੁਤ ਹੀ ਆਸਾਨੀ ਨਾਲ ਗਰਮ ਹੀ ਖਾ ਗਿਆ। ਉਹ ਨਾ ਭਾਈ ਲਓ ਬੇਟਾ। ਚਾਵਲ ਉਹ ਸੀ ਜਿਹੜੇ ਗਰਮ ਅੱਗ ਅੱਛਾ ਲੋਕ ਇਹਦੀ ਗਰਮੀ ਗੱਲ ਹੈ। ਲਾਏ ਨਾਲ ਹੀ ਰੱਖ ਦਿੱਤੀ ਅੱਗ। ਅੱਛਾ ਮੁਕਾਬਲੇ ਚ ਜਿੱਤਿਆ ਕੌਣ? ਤਾਂ ਅੱਛਾ ਹੀ ਤਾਂ ਮੈਂ ਜਲੇਬੀਆਂ ਲੈ ਕੇ ਆਇਆ ਯਾਰ। ਅੱਛਾ ਮੈਂ ਕਿਹਾ ਵੀਡੀਓ ਬਣਾਉਣਾ ਥੋੜੀ, ਉਹਨੂੰ ਬੜੀ ਮੁਸ਼ਕਿਲ ਬਣਾਉਣ ਦਿੱਤੀ ਮੈਨੂੰ। ਇਹ ਲੱਗੀ ਜਾਣੇ ਇਹ ਨਾ ਕਰ ਅੱਛਾ ਬਈ ਮਜ਼ੇ ਨਾਲ ਨਾ ਗਰਮਾ ਗਰਮ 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 ਆ ਨਾ। ਅੱਛਾ नहीं तो चावल जो खाते डिश खाती या प्लेट एक एक ठोक के खाते? ਇੱਕ ਪਲੇਟ ਇੱਕ ਇੱਕ ਪਲੇਟ ਠੋਕ ਕੇ ਖਾਦੀ ਤੇ ਮੈਂ ਹਾਰ ਤਾਂ ਮੰਨ ਹੀ ਲਈ ਸੀ। ਇਹਨੂੰ ਬੋਟੀਆਂ ਨਹੀਂ ਖਾਉਂਦੀ ਸੀ, ਮੈਂ ਕਿਹਾ ਦੇ ਦੇ ਹੁਣ ਮੈਂ ਖਾ नहीं तू हरिया ਨਹੀਂ ਨਹੀਂ ਭਾਈ हम्म ਇਹਨੇ ਕਹਾ ਤੂੰ ਦੇ ਦੇਣੀਆਂ। ਮੈਂ ਕਿਹਾ ਲੈ ਬੋਟੀਆਂ ਖਾਣੀ ਤੇ ਖਾ ਲਾ, ਫੇਰ ਮੈਂ ਦਿੱਤੀਆਂ। नहीं हार कितना मेरे तो मैंने ये नहीं समझ आती। ਹਾਰ ਗਿਆ ਇਸ ਤਰ੍ਹਾਂ ਗਿਆ ਕਿਉਂ ਮੈਂ ਨਹੀਂ ਕਰ ਸਕਦਾ? ਯਾਰ ਮੇਰਾ ਇੱਕ ਮਸਲਾ ਹੈ ਜਿਹੜਾ ਤੋਂ ਮੈਂ ਹਾਰ ਗਿਆ, ਮੇਰੀ 2 ਦਾਲਾਂ ਟੁੱਟ ਗਈਆਂ। ਹਾਰਨਾ ਨਹੀਂ ਸੀ, ਗਰਮ ਜ਼ਿਆਦਾ ਸੀ ਨਾ ਚਾਵਲ, ਤਾਂ ਕਰਕੇ ਹਰਿਆ। ਮੰਮੀ ਤੇ उस दिन मैं भी ना तो बरतना मैं ता हरिया ਹਾਂ मेरा मेरे का मसला से ਮੈਦੇ ਦਾ ਤੈਨੂੰ ਪਤਾ ਉਹ ਮੈਨੂੰ। नहीं तो ਦੋਨੇ मैं ਰਲ ਲਿਓ, ਦੋਨੇ ਜਿਹੜੀ ਹਰੇ ਇੱਕ ਰਹਿਤੇ ਹੋਈ ਮੈਨੂੰ ਕਰ ਦੋ ਕਹਿੰਦਾ। नहीं यकीन करके जाने नहीं तो मैं अली नहीं सी हिलन देना। ਮੁझे ਬੇਟਾ मैं काम ਇਹ नहीं ਠੀਕ किया ਕਰੋ ਦੇ ਇਹ ਖਾਣਾ ਠੀਕ ਕਰੋ ਦੇ लेकिन अरे तबीयत ठीक नहीं ना हो गया। ਅਟਕ ਜੀ ਦਾਸ ਜੋ ਜਨ ਥੋੜੀ ਤਬੀਅਤ ਠੀਕ ਹੋ। चेस्ट प्रॉब्लम भी हुई खड़ी है नाल साथी तो मसला हो गया। ਚਲੋ ਠੀਕ ਹੋ ਗਏ, ਮੈਂ ਤੇਰਾ ਨੂੰ ਸਿਹਤ ਦੇਵੇ। ਕੋਈ ਨਹੀਂ ਫਿਰ ਸਹੀ मैं किसी ने जितन नहीं देना है मेरा रिकॉर्ड ਗੱਲਾਂ ਚ नहीं गल्ला गल्लां च नहीं। ਅੱਛਾ ਯਾਰ ਲੱਗ ਜਾਣਾ ਪਤਾ, ਕਿਸ ਦਿਨ ਆਊਗਾ ਨਾ ਉੱਥੇ ਲਾਵਾਂਗੇ ਇਹਦੇ ਨਾਲ। ਗਏ ਆਇਓ ਕੋਈ ਦਿਨ ਤੁਹਾਡੇ ਵੀ ਜਿਹੜਾ ਹੈ ਨਾ ਵਹਿਮ ਦੂਰ ਕਰਾਂਗੇ। यार ये चीज नहीं है ਤੁਸੀਂ ਕਹਿੰਦੇ ਹੋ ਕਿ
जितना मेरी वैसे ही हॉबी है। ਸਹੀ ਛੱਡਣਾ ਹੈ नहीं नहीं चले नहीं हाँ ਬੇਨਸਲਾ ਅਸੀਂ ਯਕੀਨ ਕਰਕੇ ਜਾਣੇ ਇੱਕ ਵਾਰ ਤੁਸੀਂ ਹੁਣ ਗਏ ਸੀ ਨਾ ਨੇਰੀ ਚ ਉਹ ਵੀ ਤਾਂ ਸੁਣਾਓ ਗੱਲ ਉਹ ਸੁਣਾਈ ਨਹੀਂ ਉਹ ਅੱਧਾ ਕਿਲੋ ਬਰਫੀ ਸ਼ਰਤ ਲਾ ਕੇ 5 ਮਿੰਟ ਦੇ ਅੰਦਰ ਖਾ ਲਈ ਬਗੈਰ ਪਾਣੀ ਪੀਤੋਂ ਸਹੀ ਕੱਲੇ ਨੇ ਮੰਨ ਬਰਫੀ ਅੱਧਾ ਕਿਲੋ ਮੈਂ ਨਹੀਂ ਮੰਨਦਾ ਤੇ ਹੁਣ ਦੇ ਨਾਲ ਅਸੀਂ ਲਿਆ ਦੇਵਾਂਗੇ ਅੱਧਾ ਕਿਲੋ ਮੈਂ ਲਿਆ ਦੂੰਗਾ ਤੁਸੀਂ ਖਾਣੀ ਹੈ ਹੁਣ ਨਹੀਂ ਹੁਣ ਤਾਂ ਮਸਲਾ ਹੁਣ ਨਹੀਂ ਨਾ ਜਿਹੜੀ ਗੱਲ ਕਹਿੰਦੇ ਬਾਅਦ ਚ ਹੁਣ ਨਹੀਂ ਉਹ ਗੱਲ ਕਰੋ ਨਾ ਜਿਹੜੀ ਤੁਸੀਂ ਹੁਣ ਕਰ ਸਕੋ 14 ਬੋਤਲਾਂ ਛੋਟੀਆਂ ਪੀ ਲਈ ਲਗਾਤਾਰ ਇੱਕੋ ਸਾਥ ਐ ਕੋਈ ਸਾ ਲਿਆ ਨਹੀਂ ਸਾਹ ਉਦੋਂ ਲਿਆ ਜਦੋਂ ਬੋਤਲ ਰੱਖ ਦਿੱਤੀ ਬਸ ਪੀ ਗਿਆ 14 ਬੋਤਲ ਰੱਖ ਦਿੱਤੀ ਉਹਦੇ ਤਾਂ ਖੈਰ ਹੁੰਦੇ 2 ਕੋਟਾ ਔਰ ਸਪਰਾਈਟ ਨਹੀਂ ਤੇ ਸਪਰਾਈਟ ਕੀ ਕਹਿੰਦੀ 2 ਕੋਟੋ ਦੇ ਹੁੰਦੇ ਉਹ ਖਾਣਾ ਬੰਦਾ 2 ਦਿਨਾਂ ਦਾ ਜੇ ਉਹਨੇ ਕਦੀ ਬੋਤਲ ਪਹਿਲੇ ਪੀਤੀ ਨਹੀਂ ਯਾਰ 2 ਕਰੇਟ ਜਿਹੜੇ ਆ ਨਾ ਵੈਸੇ ਸ਼ਰਤ ਲਾ ਕੇ ਇੱਕਦਮ ਪੀ ਗਏ ਅੱਛਾ ਹੁਣ ਖੁਸ਼ ਆ ਸਜ਼ਾ ਮੈਂ ਪੂਰੀ ਕਰ ਦਿੱਤੀ ਹੈ ਨਾ ਭਾਈ ਨਸਰੁੱਲਾ ਕਿ ਜਿੱਤਨ ਜਾਹੇ ਹਰਨ ਹੈ ਤੇ ਸਾਨੂੰ ਖਿਲਾਉਂਦੇ ਰਹੋ है भाई अली नहीं तो तुम जीतो या हारो हमें तुमसे प्यार है वो कर सही नहीं क्यों माने ਚਲੋ ਜੀ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡੀ ਵੀਡੀਓ ਵੀ ਪਸੰਦ ਆਈ ਹੋਵੇਗੀ ਤੇ ਭਾਈ ਜੀ ਇਹਨੂੰ ਜਿਹੜੀ ਮੈਂ ਚੈਲੰਜ ਸਜ਼ਾ ਦਿੱਤੀ ਸੀ ਜਲੇਬੀਆਂ ਖਾਣ ਦੀ ਉਹ ਵੀ ਇਹਨਾਂ ਨੇ ਪੂਰੀ ਕਰ ਦਿੱਤੀ ਆ ਤੇ ਇਹਨਾਂ ਦਾ ਵੀ ਸ਼ੁਕਰੀਆ ਕਿ ਪੂਰੀ ਕਰ ਦਿੱਤੀ ਹੈ ਸਾਨੂੰ ਗਰਮਾ ਗਰਮ ਜਲੇਬੀਆਂ ਖਿਲਾਈਆਂ ਕਿਤੇ ਠੰਡੀਆਂ ਨਹੀਂ ਖਿਲਾਈਆਂ ਸਾਡੇ ਕੇ ਤਾਂ ਸੰਗ ਹੀ ਨਾ ਖਰਾਬ ਹੋ ਜਾਂਦੇ ਤੇ ਚਲੋ ਇਹਦੇ ਨਾਲ ਹੀ ਸਾਨੂੰ ਇਜਾਜ਼ਤ ਦਿਓ ਆਪਣਾ ਬਹੁਤ ਸਾਰਾ ਖਿਆਲ ਰੱਖਿਓ ਇਨਸ਼ਾਅੱਲਾ ਇੱਕ ਨਈ ਵੀਡੀਓ ਦੇ ਨਾਲ ਇੱਕ ਨਏ ਚੈਲੰਜ ਦੇ ਨਾਲ ਕੱਲ ਫਿਰ ਮੁਲਾਕਾਤ ਹੋਗੀ ਉਦੋਂ ਤੱਕ ਸਾਨੂੰ ਇਜਾਜ਼ਤ ਦਿਓ ਅੱਲਾਹ ਹਾਫਿਜ਼